हां जी दर्शकों, वाहेगुरु जी का खालसा, वाहेगुरु जी की फतेह। इस वक्त आपां मनजिंदर सिंह जी सिरसा नाल गल करन जा रहे हैं, जिन्हां नूं धमकी आई है। की धमकी आई है, आपां पूरी गलबात करदे हां। सिरसा जी, वाहेगुरु जी का खालसा, वाहेगुरु जी की फतेह। जी जी, वाहेगुरु जी का खालसा, वाहेगुरु जी की फतेह। हां जी, पिछले दिनों तो बॉलीवुड दे विच काफी मसला चल रहा, सुशांत का, उस तो बाद ड्रग का भी चल रहा, एक केस दे विच तुहाडा भी काफी मीडिया दे उपर नाम आ रहा, ते हुण पता लग्या कि तुहानूं कोई धमकी आई है, की होया? हो देखो, ये केस 2019 का है। मैं 2019 च कंप्लेंट दिती सी कि इन्हां लोगां ने, बॉलीवुड के लोग खुद नशा करते ने, जिन्हां लोगां ने उड़ता पंजाब बनाई, इन्हां दा परपस सानू पंजाबियां नू, सिखां नू दुनिया भर च सानू बदनाम करना सी। साडे ते इन्हां ने एक कलंक लगाया, नशा पंजाब च वी आ, पंजाब तो बाहर भी आ, और बॉलीवुड अंदर सब तो ज्यादा है, उत्थों दे एक्टर एक्ट्रेस खुद ही नशेड़ी ने। और हुण की सामने आया उस कंप्लेंट के उत्ते, जो मुंबई पुलिस ने कोई कार्रवाई नहीं की। मैं बार बार इशू रेज करता रहा, हुण मैं नारकोटिक्स कंट्रोल ब्यूरो ने कंप्लेंट दी। और तुम हैरान हो गए सुन के कि जिस आदमी ने मूवी बनाई थी, जिसका नाम मिस्टर वर्मा है, मुंडान वर्मा या कुछ ऐसा नाम है, वो खुद ही प्रोड्यूसर है जरा इस मूवी का, वो खुद ही नशे के केस फड़िया गया, वो खुद नशा करता थी। मतलब तुम हैरान हो गए सुन के कि वही बंदा जिसने मूवी बनाई, वो खुद ही नशेड़ी आ, वो खुद ही नशा करता थी, और सब तो पहला तो वो ही राजगिरी। और फिर शाहिद कपूर जो मीडिया सब तो वड्डा कलाकार थी अंदर, और जो भट्ट जी अंदर एक अदाकार थी, वो खुद नशे के आदि ने। और उस वीडियो के अंदर भी शाहिद कपूर दिख रहा नशे, जी वीडियो नशे की मैं जाहिर की थी, जरा उदो की लड़ाई थी भी तुम सानू बदनाम किया है, जो कि सच्चाई है कि बॉलीवुड उड़ता है पंजाब नहीं। ठीक है, पंजाब से थोड़ा नशा है, तुम्हें पुरना चाहिए, लेकिन पूरे पंजाब नु बदनाम कर रहे थे। हूं जो केस जरा है, कार्रवाई शुरू होगी, हूं उस वीडियो से कार्रवाई शुरू होगी। और कल यह भी जानकारी आ गई सामने कि वो वीडियो ऑथेंटिक है, और जो कुछ दिखता पाया वो ठीक है, एडिट नहीं की गई। और हम उन्होंने कार्रवाई वास्ते कल जे नारकोटिक्स कंट्रोल ब्यूरो का मुखी ने राकेश अस्थाना, वो मुंबई स्पेशली पहुंचते ने, क्योंकि उसके अंदर बड़े वड्डे वड्डे कलाकार ने, करण जौहर ओहदे अंदर, रणबीर कपूर ओहदे अंदर, अर्जुन कपूर ओहदे अंदर, विक्की कौशल ओहदे अंदर, करण जौहर ओहदे अंदर, दीपिका पाडुकोण ओहदे अंदर, होर भी कई अदाकार ने, फराह खान वगैरह होर भी कई अदाकार ने। सो एक बहुत वड्डा विषय है। और हुण कल उन्होंने की तय किया, एक रब जानता है कल की मीटिंग अंदर। पर जिहड़ी गल मैनूं उदों उन्होंने मुखी ने कही थी कि मैं इस केस नूं ना मेरे लिए वड्डा है ना छोटा, मैनूं अंजाम तक पहुंचाऊंगा। मैनूं यकीन है कि हुण यह बहुत एक्सपोज होणगे। हुण अज मैनूं दुपहरे फोन आउंदा है पाकिस्तान के नंबर तो, जिन्हों मैं फोन सुनदा है, मैनूं कहिंदे जी तुसीं मनजिंदर सिंह सिरसा बोल रहे, जिहदे च गल कर रहे मेरे नाल। मैं कहा बोल रहा हूं जी, कहिंदा जी तुसीं जे तुमने ये कंप्लेंट की है करण जौहर और बॉलीवुड के खिलाफ, इसको तुरंत वापिस ले। ठीक, भाई का आदेश है। कौन? अच्छा, मैं कहा किस भाई का, कौन भाई? तो भाई को नहीं जानता। मैं कहा कौन भाई बताओ? नहीं, भाई को सारा मुंबई जानता है, पूरा देश जानता है भाई को, और तेरे को भाई का आदेश है, इस कंप्लेंट को तुरंत वापिस ले, दो दिन में। अच्छा, तुरंत वापिस ले। पहला क्या तुरंत वापिस है, फिर एक बार क्लीन लाइन के क्या दो दिन में? मैं क्या, पर है कौन ये भाई? कहता तेरे को ठोकेंगे। अच्छा, मैं अच्छा भाई तू जो ठोकेगा तो सामने आएगा, ठोकेगा, पर है कौन? क्यों कहना मरने वाली बातें कर रहा है, क्यों मरने वाले काम कर रहा है? अच्छा, तेरे को समझा दिया, इस केस को वापिस ले। मैंने कहा भाई कौन है, भाई का नाम तो बता दे। कहना चलो कोई बात नहीं, अब जब तेरे को क्या, तेरे को ठोकेंगे ना, तेरे को गोली लगेगी, तो तेरे को क्या, तेरे परिवार को पता चल जाएगा भाई कौन है। मैनू क्या भाई तेरे वर्गे, मैं चलो जो मैं भी बोलना, मैं भी बोलिया, चलो उस गल च की पैना, पर हुण मैं इसकी कंप्लेंट जिहड़ी आ वेस्ट दिल्ली दे पंजाबी बाग पुलिस स्टेशन च दित्ती आ। पर मेरी इन्हां गल्लां दा मेरे ते कोई असर नहीं। ऐसे काम मैनूं बहुत आए, जदों सचिन कुमार दे खिलाफ मैं लड़ाई लड़ रहा सी, तां वी मैनूं बड़ियां धमकियां दित्तियां सी, जदों पटियाला हाउस कोर्ट के अंदर जो इन्होंने 1984 का कहा दोबारा करांगे, उसके अंदर फड़ के मैं कुटिया जी, जिन्होंने सजाए मौत हुई बाद च, उदो मेरे भरा दे रिश्तेदारों ने बड़े मेरे से अतराए, मैंने धमकियां दित्तियां, मेरे से हमला करन दियां दित्तियां कि कबड्डी के प्रोग्राम चाहेगा, उसे कबड्डी होंगी साडे, वो मैंने पता इस गल की, मैंने गलों की कोई नहीं। कमलनाथ का जो मैं केस खुलवाया, उतो मैंने बड़ी धमकियां आई, इन्होंने गलों का सबको फर्क नहीं पैंता। जब मेरे घर थप्पड़ भी मारिया एक मीडिया जो भी काफी वायरल हुआ, उदो बाद रिश्तेदार कट्ठे हुए थे ना, मेरा एक ना प्रोग्राम से उसे कबड्डी जो होंगी, तो मैं कबड्डी के प्रोग्राम जाना, मैंने धमकी दी कबड्डी के प्रोग्राम च नहीं, अभी तेरी जाट तेरी पग न लावे। अच्छा, झुंड बना बना के कुछ करना आता है, भुल जाओ कमां।
ਸੋ ਕਮਲਨਾਥ ਨਾਲ ਲੜਾਈ ਲੜੀ। ਕਮਲਨਾਥ ਦਾ 30 ਸਾਲ ਪੁਰਾਣਾ ਕੇਸ ਬੰਦ ਪਿਆ ਸੀਗਾ, ਜਿਹੜਾ ਗ੍ਰਹਿ ਮੰਤਰਾਲੇ ਆਪਣੇ ਆਪਾਂ ਖੁਲਵਾ ਕੇ ਅੱਜ ਕਮਲਨਾਥ ਖਿਲਾਫ਼ ਕਾਰਵਾਈ, ਉਹਦੇ ਵੀ ਬੜੀਆਂ ਧਮਕੀਆਂ ਦਿੱਤੀਆਂ, ਉਦੋਂ ਵੀ ਬੜੇ ਫੋਨ ਆਉਂਦੇ ਸੀ, ਇਹ ਗੱਲਾਂ ਨਾਲ ਕੋਈ ਪਰਵਾਹ ਨਹੀਂ ਕਰਦੇ ਜੀ। ਸਰਸਾ ਜੀ ਜਿੱਦਾਂ ਹੁਣ ਨੰਬਰ ਤੁਸੀਂ ਜਿੱਦਾਂ ਦੱਸਣਾ ਚਾਹੋਗੇ ਕਿਹੜਾ ਨੰਬਰ ਸੀ ਜਾਂ ਤੁਸੀਂ? ਮੈਂ ਪਾ ਦਿੱਤਾ ਮੇਰੇ ਟਵਿੱਟਰ ਹੈਂਡਲ ਤੇ, ਮੈਨੂੰ ਮੂੰਹ ਜ਼ਬਾਨੀ ਤੇ ਯਾਦ ਨਹੀਂ, ਪਰ ਮੇਰਾ ਟਵਿੱਟਰ ਹੈਂਡਲ ਤੇ ਮੈਂ ਨੰਬਰ ਲਿਖ ਕੇ ਪਾ ਦਿੱਤਾ, ਜਿਸ ਨੰਬਰ ਤੋਂ ਫੋਨ ਆਇਆ ਮੈਂ ਉਹਦੇ ਟਵਿੱਟਰ ਹੈਂਡਲ ਤੇ ਸਕਰੀਨਸ਼ਾਟ ਵੀ ਉਹਦਾ ਨੰਬਰ ਵੀ ਲਿਖ ਕੇ ਪਾ ਦਿੱਤਾ। ਠੀਕ ਆ, ਤੇ ਤੁਸੀਂ ਜਿੱਦਾਂ ਜਿਹੜਾ ਇਹ ਕੇਸ ਮਤਲਬ ਇਸ ਵੇਲੇ ਕਾਫੀ ਜਿੱਦਾਂ ਕਿਉਂਕਿ ਵੈਸੇ ਤਾਂ ਤੁਸੀਂ ਸਾਰੀ ਗੱਲ ਕਰੀ ਦਿੱਤੀ ਆ, ਫੇਰ ਵੀ ਕਿਉਂਕਿ ਵਿਦੇਸ਼ਾਂ ਦੇ ਵਿੱਚ ਵੀ ਜਾ ਕੇ ਬਹੁਤ ਲੋਕਾਂ ਦੇ ਵਿੱਚ ਗਲਤ ਜਾਂਦੀ ਆ, ਮੈਸੇਜ ਜਾਂਦਾ ਕਿ ਪੰਜਾਬ ਦੇ ਵਿੱਚ ਹੀ ਨਸ਼ਾ ਹੈ, ਪਰ ਇਹਨਾਂ ਨੇ ਬਾਲੀਵੁੱਡ ਵਾਲਿਆਂ ਨੇ ਜੋ ਹਾਲਾਤ ਹੁਣ ਸਾਹਮਣੇ ਆਏ ਆ, ਉਹਨਾਂ ਸ਼ਸ਼ਾਂਤ ਦੇ ਕੇਸ ਤੋਂ ਬਾਅਦ ਕਿੱਦਾਂ ਵੱਡੀਆਂ ਵੱਡੀਆਂ ਮਛਲੀਆਂ ਮਗਰਮੱਛ ਸਾਹਮਣੇ ਆ ਰਹੇ ਆ, ਇਹਦੇ ਸੰਬੰਧ ਚ ਵੀ ਕੁਝ ਕਹਿਣਾ ਚਾਹੋਗੇ? ਦੇਖੋ ਦੇਖੋ ਸੱਚਾਈ ਇਹ ਆ, ਆਪਾਂ ਵੀ ਜਾਣਦੇ ਹਾਂ, ਦੇਖੋ ਨਸ਼ਾ ਤੇ ਦੇਸ਼ ਅੰਦਰ ਆ, ਜਦੋਂ ਦੇਸ਼ ਚ ਤੇ ਪੰਜਾਬ ਚ ਵੀ ਹੋਊਗਾ, ਪੰਜਾਬ ਚ ਕਿਉਂ ਨੀ ਹੋਊਗਾ? ਹਾਂਜੀ ਠੀਕ ਆ, ਪੰਜਾਬ ਚ ਮੈਂ ਇਹ ਵੀ ਕਹਿ ਸਕਦਾ ਕਿ ਹੋ ਸਕਦਾ ਬਾਕੀ ਜਗ੍ਹਾ ਉਹਨਾਂ ਨੂੰ ਸਾਡਾ ਯੂਥ ਜ਼ਿਆਦਾ ਪ੍ਰਭਾਵਿਤ ਹੋ ਰਿਹਾ ਹੋਵੇ, ਪਰ ਐਂ ਆਪਾਂ ਕਹਿੰਦੇ ਵੀ ਸਾਡੇ ਪੰਜਾਬ ਦੇ ਯੂਥ ਹੀ ਖਾਲੀ ਨਸ਼ਾ ਕਰਦਾ, ਬਾਕੀ ਪ੍ਰਦੇਸ਼ ਦਾ ਯੂਥ ਨਸ਼ਾ ਨਹੀਂ ਕਰਦੇ, ਤੇ ਬੜੀ ਗਲਤ ਗੱਲ ਆ। ਸਭ ਤੋਂ ਵੱਡਾ ਕਿਸਾਨੀ ਦਾ ਸਾਡਾ ਅਸੀਂ ਸਰੋਤ ਆ, ਔਰ ਅੰਨਦਾਤਾ ਮੰਨਿਆ ਜਾਂਦਾ ਸਾਡਾ ਕਿਸਾਨ, ਉਹਨਾਂ ਦੇ ਬਾਰੇ ਇਹ ਕਹਿਣਾ ਕਿ ਉਹ ਨਸ਼ਾ ਕਰਦੇ ਨੇ, ਔਰ ਇਹਨਾਂ ਨੇ ਪਰਪਸਲੀ ਮੂਵੀ ਬਣਾਈ ਸੀ। ਦੇਖੋ ਉਸ ਵੇਲੇ ਸਾਡੀ ਪਾਰਟੀ ਸੱਤਾ ਅੰਦਰ ਸੀਗੀ, ਉਹਨਾਂ ਨੇ ਬਦਨਾਮ ਤੇ ਸਾਡੀ ਪਾਰਟੀ ਨੂੰ ਕਰਨਾ ਸੀ, ਕਰਦੇ ਸੀ, ਕਰਦੇ ਕੋਈ ਨੀ, ਪਾਰਟੀ ਨੂੰ ਬਦਨਾਮ ਕਰਦੇ, ਪਾਰਟੀ ਨਾਮ ਤੇ ਬਣਾਉਂਦੇ, ਲੇਕਿਨ ਤੁਸੀਂ ਉਹਦੇ ਚੱਲਦੇ ਸਾਰੇ ਪੰਜਾਬ ਨੂੰ ਠੋਕਤਾ। ਔਰ ਉਸ ਵੇਲੇ ਇਹੀ ਕਰਨ ਚੌਰ ਨੱਚ ਨੱਚ ਕੇ ਕਹਿੰਦਾ ਸੀ ਸਾਡੀ ਇਹ ਆਵਾਜ਼ ਆ, ਸਾਡੀ ਇਹ ਕ੍ਰੀਏਟਿਵਿਟੀ ਆ, ਸਾਡੀ ਆਵਾਜ਼ ਆ, ਸਾਨੂੰ ਬੋਲਣ ਦਾ ਰਾਈਟ ਆ, ਇਹੀ ਜਿਹੜਾ ਹੈਗਾ ਕੌਸ਼ਲ ਜਿਹੜਾ ਹੈਗਾ, ਜਿੱਥੇ ਹੁਣ ਰੇਪ ਦੇ ਕੇਸ ਚੱਲਣ ਲੱਗ ਪਏ ਨੇ 4 ਦਿਨ ਪਹਿਲਾਂ ਤੋਂ, ਇਹ ਵੀਡੀਓ ਪਾਪਾ ਕਹਿੰਦਾ ਸੀ ਜੀ ਸਾਨੂੰ ਰੋਕਿਆ ਜਾ ਰਿਹਾ। ਔਰ ਮੰਟਾਨਾ ਵਰਮਾ ਦਾ ਨਾਮ ਆ, ਮੰਟਾਨਾ ਵਰਮਾ, ਮੰਟਾਨਾ ਵਰਮਾ ਜਿਹੜਾ ਉਹ ਪ੍ਰੋਡਿਊਸਰ ਸੀ, ਉਹ ਨਸ਼ੇ 'ਚ ਫੜਿਆ ਗਿਆ, ਜਿਹੜੀ ਉਹਦੀ ਅਦਾਕਾਰ ਹੈਗੀ ਆ, ਹੁਣ ਬੇਟੀ ਆ ਕਿਸੇ ਦੀ, ਧੀ ਆ, ਮੈਂ ਉਹਦੇ ਖਿਲਾਫ਼ ਨਹੀਂ ਬੋਲਣਾ ਚਾਹੁੰਦਾ, ਪਰ ਮੈਂ ਹੁਣ ਉਹਦੀ ਗੱਲ ਦੱਸੂਗਾ ਕਿ ਉਹ ਕਿੱਥੇ ਕਿੱਥੇ ਨਸ਼ਾ ਕਰਦੇ ਫੜੇ ਗਏ, ਜੋ ਗੱਲ ਬਹੁਤ ਹੀ ਬੱਚਿਆਂ ਦਿੱਤੇ ਹੋਊਗੀ, ਮੈਂ ਨਹੀਂ ਕਹਿੰਦਾ, ਪਰ ਇਹਨਾਂ ਲੋਕਾਂ ਨੇ ਸਾਨੂੰ ਬਦਨਾਮ ਕਰਨ ਵਾਸਤੇ ਔਰ ਸਾਡੀ ਇੱਕ ਪੋਲੀਟੀਕਲ ਓਪਰਚੁਨਿਟੀ ਦਾ, ਇੱਕ ਪੋਲੀਟੀਕਲ ਸਿਚੁਏਸ਼ਨ ਦਾ ਫਾਇਦਾ ਚੁੱਕ ਕੇ ਸਾਨੂੰ ਠੀਕ ਠਾਕ ਇਹਨਾਂ ਨੇ ਬਦਨਾਮ ਕੀਤਾ ਦੁਨੀਆ ਭਰ ਚ। ਅੱਛਾ ਸਰ ਜੀ, ਇਹ ਮੈਨੂੰ ਯਾਦ ਆ ਉਸ ਵੇਲੇ ਮੀਡੀਆ ਚ, ਉਸ ਵੇਲੇ ਰਾਹੁਲ ਗਾਂਧੀ ਵੀ ਪੰਜਾਬ ਗਏ, ਜੋ ਕਹਿੰਦੇ ਜੀ 70% ਲੋਕ ਪੰਜਾਬ ਹਾਂਜੀ ਵੀ ਨਸ਼ਾ ਕਰ, ਲੇਕਿਨ ਬੋਲੇ ਨੀ ਜੇ ਬੰਬੇ ਚ ਜੋ ਹੋ ਰਿਹਾ ਉਹਨਾਂ ਦਾ ਇੱਕ ਬਿਆਨ ਤੱਕ ਨੀ ਆਇਆ। ਨਹੀਂ ਜੀ, ਹੁਣ ਮੈਨੂੰ ਇੱਕ ਦਿਨ ਪਹਿਲਾਂ ਟੀਵੀ ਤੇ, ਇੱਕ ਦਿਨ ਹੁਣ ਥੋੜੇ ਦਿਨ ਪਹਿਲਾਂ ਦੀ ਗੱਲ ਆ, ਮੈਨੂੰ ਫਿਰ ਇੱਕ ਲੇਡੀ ਨੇ ਕਿਹਾ, ਮੈਨੂੰ ਦੱਸਿਆ ਬਈ ਸਰਵੇ ਕੀ ਸੀਗਾ, ਇੱਕ ਸਰਵੇ ਕੀਤਾ ਸੀਗਾ ਆਪਣੇ ਨੇ PGI ਨੇ, ਕਿ ਜਿਹੜੇ 10 ਲੋਕ ਨਸ਼ਾ ਕਰਦੇ ਨੇ, ਹਾਂਜੀ, ਉਹਨਾਂ ਦਸਾਂ ਲੋਕਾਂ ਚੋਂ 75% ਯੂਥ ਆ। ਠੀਕ, ਜਿਹੜੇ 10 ਨਸ਼ਾ ਕਰਦੇ ਨੇ, ਨਸ਼ਾ ਕਰਨ ਵਾਲਿਆਂ ਚੋਂ ਜਿਹੜੇ ਆ 75% ਯੂਥ ਆ, ਬਾਕੀ ਜਿਹੜੇ ਆ ਜ਼ਿਆਦਾ ਉਮਰ ਵਾਲੇ ਲੋਕ ਨੇ, ਪਰ ਯੂਥ ਹੀ ਨਸ਼ਾ ਕਰਦਾ ਆਪਾਂ ਨੂੰ ਪਤਾ ਹੀ ਆ, ਔਰ ਹਰ ਸਟੇਟ ਦਾ ਹੀ ਆਂਕੜਾ ਹੋਊਗਾ, ਜਿਹੜਾ 80 ਹੋ ਸਕਦਾ, 80 ਹੋ ਸਕਦਾ, 85 ਵੀ ਹੋ ਸਕਦਾ, ਕਿਉਂਕਿ ਯੂਥ ਜ਼ਿਆਦਾ ਨਸ਼ਾ ਕਰਦਾ ਹੈਗਾ, ਜਵਾਨ ਜਿਹੜਾ ਆਦਮੀ ਆ। ਸੋ ਇਹ ਨੀ ਸੀ ਕਿ 75% ਲੋਕ ਕਰਦੇ ਆ, ਜਿੰਨੇ ਲੋਕ ਕਰਦੇ ਆ ਉਹਨਾਂ ਚੋਂ 75% ਯੂਥ ਆ, ਇਹ ਸੀਗਾ ਸਰਵੇ। ਲੇਕਿਨ ਤੈਨੂੰ ਪਤਾ ਰਾਹੁਲ ਗਾਂਧੀ ਅਨਪੜ੍ਹ ਆਦਮੀ ਆ, ਨਾ ਉਹਨੂੰ ਪਤਾ ਲੱਗਦਾ ਬੋਲਣ ਲੱਗਿਆ, ਨਾ ਉਹਨੂੰ ਪਤਾ ਲੱਗਦਾ, ਕੁਛ ਵੀ ਬੋਲ ਦਿੰਦਾ, ਬਲਾਤਕਾਰ ਨੂੰ ਬੇਰੋਜ਼ਗਾਰ ਬੋਲ ਦਿੰਦਾ, ਬੇਰੋਜ਼ਗਾਰ ਨੂੰ ਬਲਾਤਕਾਰ ਬੋਲ ਦਿੰਦਾ, ਤੇ ਉਹਨੂੰ ਤਾਂ ਕੁਛ ਪਤਾ ਨੀ ਲੱਗਦਾ। ਸਰਸਾ ਜੀ ਧੰਨਵਾਦ ਤੁਹਾਡਾ, ਫਿਰ ਵੀ ਜਾਂਦੇ ਆ ਅਸੀਂ ਕਿਤੇ ਤੁਹਾਡੇ ਨਾਲ ਕਿਸਾਨ ਮੁੱਦੇ ਤੇ ਵੀ ਇੰਟਰਵਿਊ ਕਰਾਂਗੇ, ਲੇਕਿਨ ਜਿਹੜਾ ਹੁਣ ਚੱਲ ਰਿਹਾ ਆਰਡੀਨੈਂਸ ਨੂੰ ਲੈ ਕੇ ਪੰਜਾਬ ਦੇ ਵਿੱਚ ਰੋਹ ਲੋਕਾਂ ਦਾ, ਉਹਦੇ ਸੰਬੰਧ ਚ ਵੀ ਕੁਛ ਕਹਿਣਾ ਚਾਹੋਗੇ? ਬਿਲਕੁਲ ਜੀ, ਇਹ ਗਲਤ ਆ, ਬੜੀ ਜਾਤੀ ਆ। ਦੇਖੋ ਤੁਸੀਂ, ਮੈਂ ਬੜੀ ਛੋਟੀ ਜਿਹੀ ਨੂੰ ਦੇਸੀ ਅਗਰ ਗੱਲ ਕਹਾਂ, ਹਾਂਜੀ, ਆਪਾਂ ਇੱਕ ਨਿਆਣੇ ਨੂੰ ਖਿਡੌਣਾ ਲਿਆ ਕੇ ਦਈਏ ਨਾ, ਹਾਂਜੀ, ਤੇ ਆਪਾਂ ਖਿਡੌਣਾ ਉਹਨੂੰ ਉਹ ਦਿੰਦੇ ਹਾਂ ਜਿਹਦੇ ਨਾਲ ਉਹ ਵੇਖ ਕੇ ਹੱਸੇ ਖੁਸ਼ ਹੋਵੇ। ਹਾਂਜੀ, ਕਦੇ ਤੁਸੀਂ ਦੇਖਿਆ ਕਿ ਕਿਸੇ ਨੇ ਐਸਾ ਖਿਡੌਣਾ ਦਿੱਤਾ ਹੋਵੇ ਨਿਆਣੇ ਨੂੰ ਜਿਹਨੂੰ ਵੇਖ ਰੋਣ ਲੱਗ ਕੇ ਨਿਆਣਾ ਉੱਚੀ ਉੱਚੀ? ਨਹੀਂ, ਤੁਸੀਂ ਕਿਸਾਨੀ ਦਾ ਬਿੱਲ ਲੈ ਕੇ ਐਸੇ ਤੇ ਕਿਸਾਨ ਰੋਂਦਾ ਪਿਆ, ਮਤਲਬ ਇਸ ਤੋਂ ਵੱਡਾ ਮਜ਼ਾਕ ਕੀ ਹੋ ਸਕਦਾ ਹੈ? ਹੁਣ ਤੁਸੀਂ ਕੋਈ ਚੰਗਾ, ਅਰੇ ਵੀ ਚੰਗਾ ਤੇ ਫਿਰ ਉਹਨੂੰ ਦੱਸੋ ਜਾ ਕੇ ਚੰਗਾ, ਉਹਨੂੰ ਸਮਝਾਓ ਜਾ ਕੇ ਚੰਗਾ, ਉਹਨੂੰ ਮਨਾਓ ਜਾ ਕੇ ਚੰਗਾ, ਠੀਕ, ਤੁਸੀਂ ਇਹ ਕਿਵੇਂ ਕਹਿ ਸਕਦੇ ਜੀ? ਜਿਹੜੀ ਚੀਜ਼ ਤੁਸੀਂ ਲਿਆਂਦੀ ਮੇਰੇ ਵਾਸਤੇ ਆ, ਜਦੋਂ ਮੈਂ ਹੀ ਨੀ ਕਹਿੰਦਾ ਪਿਆ ਚੰਗੀ ਆ, ਤੇ ਤੁਸੀਂ ਮੇਰੇ ਖਰਚੇ ਤੋਂ ਸੁਣੋ, ਮੇਰੇ ਸ਼ੰਕੇ ਤੋਂ ਸੁਣੋ, ਠੀਕ, ਤੁਸੀਂ ਇਹ ਨਹੀਂ ਕਰ ਸਕਦੇ ਕਿ ਤੁਸੀਂ ਇਹ ਕਹੋ ਜੀ ਕਿ ਨਹੀਂ ਸਾਨੂੰ ਚੰਗਾ ਲੱਗਾ, ਅਸੀਂ ਕਰਤਾ, ਬਿਲਕੁਲ ਠੀਕ ਆ, ਉਹਨੂੰ ਮੰਨੋ ਤੁਸੀਂ, ਇਹ ਜਿਹੜਾ ਸਿਸਟਮ ਆ ਨਾ। ਔਰ ਖਾਸ ਤੌਰ ਤੇ ਦੇਖੋ, ਕਈ ਲੋਕਾਂ ਨੂੰ ਭੁਲੇਖੇ ਹੋ ਸਕਦੇ ਨੇ, ਜਿਹੜਾ ਪੰਜਾਬ ਔਰ ਹਰਿਆਣਾ ਹੈ, ਖਾਸ ਤੌਰ ਤੇ ਮੈਂ ਅਗਰ ਪੰਜਾਬ ਦੀ ਗੱਲ ਕਰਾਂ, ਹਰਿਆਣਾ ਵੀ ਉਸੇ ਤਰ੍ਹਾਂ, ਉਹਨਾਂ ਲੋਕਾਂ ਨੂੰ ਤੁਸੀਂ ਜ਼ਬਰਦਸਤੀ ਉਹਨਾਂ ਤੇ ਕੋਈ ਚੀਜ਼ ਥੋਪ ਨਹੀਂ ਸਕਦੇ, ਠੀਕ, ਉਹਨਾਂ ਤੇ ਧਾੜ ਵੀ ਬਣ ਕੇ ਨੀ ਤੁਸੀਂ ਆ ਸਕਦੇ। ਹਾਂ, ਇਹ ਜਿਹੜਾ ਇਹਨਾਂ ਨੇ ਸੋਚ ਰੱਖੀ ਨਾ ਕਿ ਧਾੜ ਵੀ ਬਣ ਕੇ ਆਪਾਂ ਮਨਾ ਲਵਾਂਗੇ, ਵੀ ਹਾਂ ਹਾਂ ਅਸੀਂ, ਉਹ ਨਹੀਂ ਗੱਲ ਸੁਣਦਾ, ਉਹ ਨਹੀਂ ਸੁਣੀ ਜਾ ਸਕਦੀ। ਹਾਂ, ਕਿਉਂਕਿ ਇਹਨੂੰ ਵੀ ਲੈ ਕੇ ਹੁਣ ਮਤਲਬ ਇਹ ਮੁੱਦਿਆਂ ਨੂੰ ਲੈ ਕੇ ਅਕਾਲੀ ਦਲ ਨੇ ਬਹੁਤ ਵੱਡਾ ਫੈਸਲਾ ਲਿਆ ਗਿਆ ਵੀ ਕਿੰਨੇ ਸਾਲਾਂ ਬਾਅਦ ਜਿਹੜਾ 9 ਮਾਸ ਦਾ ਰਿਸ਼ਤਾ ਸੀ, ਜਿਹੜਾ ਗਠਜੋੜ ਸੀ, ਉਹਨੂੰ ਤੋੜ ਦਿੱਤਾ, ਵੀ ਸਾਡੇ ਪੰਜਾਬ ਦੇ ਕਿਸਾਨ। ਪਰ
ਤੁਸੀਂ ਸੋਚੋ ਜਦੋਂ ਉਹਨਾਂ ਨੂੰ ਕਿਹਾ ਗਿਆ ਸੁਣ ਲਓ ਗੱਲ, ਉਹਨਾਂ ਕਿਹਾ ਸੁਣਾਂਗੇ ਸੁਣਨ ਤੋਂ ਬਾਅਦ ਜਦੋਂ ਟਾਈਮ ਆ ਗਿਆ ਤੇ ਚੱਕ ਕੇ ਬਿੱਲ ਲੈ ਆਉਂਦਾ, ਕਿਹਾ ਗਿਆ ਅੱਜ ਕੱਲ ਉਹਨੇ ਦੱਸ ਰਹੇ ਆ ਸ਼ਾਮ ਬਈ, ਜਦੋਂ ਤੁਸੀਂ ਜਿਹੜਾ ਪੰਜਾਬ ਨਾਲ ਨੀ ਹੋ ਸਕਦਾ ਉਹਦੇ ਨਾਲ ਆਪਾਂ ਕਿਵੇਂ ਹੋ ਸਕਦੇ? ਠੀਕ, ਦੇਖੋ ਦੇਖੋ ਵਿਤਕਰੇ ਜਿਹੜੇ ਵੱਡੇ ਪਾਰਟੀਆਂ ਹੁੰਦੇ ਉਹ ਤੇ ਵਿਤਕਰੇ ਹੁੰਦੇ ਨੇ, ਕਿਸੇ ਦੀ ਕੋਈ ਭਾਵਨਾ ਹੁੰਦੀ ਉਹ ਗੱਲਾਂ ਚੱਲਦੀਆਂ ਨੇ, ਲੇਕਿਨ ਇੱਕ ਐਸਾ ਮੁੱਦਾ ਹੋਵੇ ਜਿਹੜਾ ਪੰਜਾਬੀ ਨਾਲ ਜੁੜਿਆ ਹੋਵੇ, ਚਾਹੇ ਜੰਮੂ ਕਸ਼ਮੀਰ ਦੀ ਜਾਂ ਕਿਸਾਨੀ ਨਾਲ ਜੁੜਿਆ ਹੋਵੇ, ਤੁਸੀਂ ਉਹਨਾਂ ਮੁੱਦਿਆਂ ਦੇ ਉੱਤੇ ਕੋਈ ਅਸੀਂ ਗੱਲ ਨੀ ਸੁਣਨੀ, ਤੇ ਫਿਰ ਭਾਈਵਾਲੀ ਦਾ ਤੇ ਫਿਰ ਕੋਈ ਮਤਲਬ ਹੀ, ਫਿਰ ਭਾਈਵਾਲ ਕਾਹਦਾ, ਫਿਰ ਇੱਕ ਵਨ ਸਾਈਡਡ ਹੋ ਗਿਆ ਨਾ, ਫਿਰ ਭਾਈਵਾਲੀ ਤਾਂ ਹੋਈਏ। ਹਾਂ ਨਹੀਂ, ਕਿਉਂਕਿ ਇਹਦੇ ਲਈ ਸਾਨੂੰ ਤੇ ਯਾਦ ਆ ਵੀ ਦਿਨ ਜਦੋਂ ਵਾਜਪਾਈ ਦੀ ਸਰਕਾਰ ਸੀ ਤੇ ਅਕਾਲੀ ਦਲ ਹੀ ਬਚਾਉਣ ਵਾਲੇ ਸੀਗੇ, ਜਦ ਨਹੀਂ ਤੇ ਪ੍ਰਾਈਮ ਮਿਨਿਸਟਰ ਬਣੇ ਨਹੀਂ ਸੀ ਭਾਜੀ। ਨਹੀਂ ਚਲੋ ਭਾਜੀ, ਉਹ ਵੀ ਗੱਲਾਂ ਠੀਕ ਨੇ, ਲੇਕਿਨ ਇੱਕ ਗੱਲ ਵੱਡੀ ਇਹ ਸੀ ਕਿ ਇਸ ਅਲਾਈਸ ਦਾ ਜਿਹੜਾ ਪੰਜਾਬ ਨੂੰ ਬਹੁਤ ਫਾਇਦਾ ਵੀ ਹੋਇਆ, ਕਿਉਂਕਿ ਜਿਹੜੀ ਪੰਜਾਬ ਦੇ ਅੰਦਰ ਅੱਗ ਲੱਗੀ ਸੀ ਉਹ ਸਭ ਨੂੰ ਇਸ ਜਿਹੜਾ ਅਲਾਈਸ ਨੇ ਖੰਡਿਆ ਕੀਤਾ, ਇਸ ਗੱਲ ਚ ਕੋਈ ਸ਼ੱਕ ਨੀ। ਅੱਛਾ, ਇਹ ਵੀ ਗੱਲ ਆ ਕਿ ਚਲੋ ਸਾਨੂੰ ਵੀ ਕਿਸੇ ਨੈਸ਼ਨਲ ਪਾਰਟੀ ਨਾਲ ਰਹਿਣਾ ਪਏਗਾ, ਐਸ ਨਹੀਂ ਹੋ ਸਕਦਾ ਅਸੀਂ ਆਈਸੋਲੇਟਡ ਹੋ ਜਾਈਏ, ਅਸੀਂ ਇਕੱਲੇ ਰਹਿ ਜਾਈਏ। ਭਾਈਵਾਲੀ ਜਿਹੜੀ ਆ ਉਹ ਨੈਸ਼ਨਲ ਪਾਰਟੀ ਤੋਂ ਹੀ ਸੇਫਟੀ ਸਿਕਿਉਰਿਟੀ ਮਿਲ ਸਕਦੀ ਹੈ। ਲੇਕਿਨ ਹੁਣ ਵਿਸ਼ਾ ਇਹੋ ਜਿਹਾ ਆ ਗਿਆ ਕਿ ਜਿੱਥੇ ਇਹ ਸਿਚੁਏਸ਼ਨ ਆ ਗਈ ਕਿ ਸਾਹਮਣੇ ਖੜਾ ਦਿਖ ਰਿਹਾ ਕਿ ਇਹਦਾ ਨੁਕਸਾਨ ਹੋਣਾ ਹੈ, ਔਰ ਇਹਦਾ ਨੁਕਸਾਨ ਦੇ ਨਾਲ ਨੁਕਸਾਨ ਜਾਨੀ ਤੌਰ ਤੇ ਪਹੁੰਚ ਸਕਦਾ, ਉਹਦਾ ਨੁਕਸਾਨ ਬਹੁਤ ਵੱਡੇ ਪੱਧਰ ਤੇ ਵੀ ਹੋ ਸਕਦਾ, ਲੇਕਿਨ ਉਹ ਚ ਫਿਰ ਵੀ ਨਾ ਸੁਣਿਆ ਜਾਵੇ, ਤੇ ਫਿਰ ਤੁਸੀਂ ਕੱਲ ਵਾਲੇ ਫਾਇਦੇ ਹੋਣ ਦੀ ਚਿੰਤਾ ਕਿਵੇਂ ਕਰ ਸਕਦੇ ਜੇ ਅੱਜ ਨੁਕਸਾਨ ਹੋ ਰਿਹਾ? ਠੀਕ ਹੈ ਜੀ, ਮੈਨੂੰ ਪਤਾ ਤੁਸੀਂ ਬਹੁਤ ਬਿਜ਼ੀ ਹੈ, ਮੀਟਿੰਗ ਦੇ ਵਿੱਚ ਵੀ ਜਾਣਾ, ਆਪਾਂ ਫਿਰ ਤੁਹਾਡਾ ਲਾਈਵ ਪ੍ਰੋਗਰਾਮ ਕਰਾਂਗੇ ਜ਼ਰੂਰ, ਤੇ ਕੋਈ ਹੋਰ ਕੋਈ ਗੱਲ ਕਹਿਣਾ ਚਾਹੁੰਦੇ ਕਹਿ ਸਕਦੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ, ਬਹੁਤ ਧੰਨਵਾਦ। ਦੱਸੋ ਇਸ ਨੇ ਮਨਜਿੰਦਰ ਸਿੰਘ ਸਿਰਸਾ ਦਿੱਲੀ।